अस्सलाम वालेकुम दोस्तों, तुसी देख रहे हो अनमोल पंजाब टीवी ते मैं तुहाडा मेज़बान मुहम्मद फैसल जोईया। दोस्तों सब तो पहले अपने चैनल नू करो सबसक्राइब ते नाल ही बैल आइकॉन नू दबाओ ताकि साड़ी हर आने वाली नई वीडियो तुहाडे तक आसानी पहुँच सके। दोस्तों अज असी अनमोल चैनल ते अपने वीरां वास्ते एक नामी नेट मझ लैके आए हाँ। वो मझ पत्तों की नुमाइश ते भी जाएगी ते असी जनाब अपने वीरां नू अज पहली दफ़ा अनमोल चैनल ते इस मझ दा दीदार करवावांगे। मझ दा प्यार ना मालक ने जिहड़ा नाम रख्या लाडी है, लाडी है जी मझ दा नाम। तो वाकया ही लाडिया नाल पाली हुई है, बिल्कुल ताज़ा सूई हुई है। 7 दिन हो गए सूई नूं पिछे कट्टीए ते बाकी मजीद सारिया गल्लां आपां मालक कोलों पुछांगे, उन्हां दे जुबानी सुणांगे की कहिंदे ने मझ दे बारे किन्ना मुल करदे ने। इह सारिया गल्लां उन्हां कोलों ही सुणने आ। कैमरामैन साहब मझ दिखाओ, मेरे वीर मेरे भरा खुद ही देखणगे, मैं कोई गल नहीं करता। ऐ जी मेरे कैमरे की नज़र है, खुदा पुछा क्या बात है, हवाना के थान कमाल जी। मझ का नाम लाडी है जी, पत्तों की नुमाइश से जानी बग्गी मोछ है जी, बल्ला मत्था है गा। मझ भी नामीनेट है ते बंदा भी जी। कैमरामैन साहब तसल्ली नाल एक एक चीज पूरी तसल्ली नाल दिखाओ साढ़े वीरां नूं। कैमरामैन साहब पूरी तसल्ली नाल पट्टी दिखाओ जरा, ए कट्टी इधर, ए कट्टी खड़ी, ए कट्टी जी पिछे। 7 दिन होए ने मझ सूई नूं तुहाडे सामने जी, तुसी खुद देख रहे हो। बाकी बंदा बिल्कुल सादा है ते बड़ा शौकीन आदमी है ते बड़ा नाम वाला बंदा है। माशाल्लाह हवाना बहुत सोहना, बहुत सोहना हवाना लई खड़ी है। मझ देख लीए, ज़्यादा गल्ला नहीं, गल मुख्तसर जी, एवें बाकी जाइए कोई फायदा नहीं हैगा। मझ देखिए मजीद मालक नू बुलाने आ, उन्हां दे जुबानी सारियां गल्लां सुणांगे, उन्हां कोलों पुछांगे भी की कहिंदे ने। आ जाओ चाचा जी, अस्सलाम वालेकुम चाचा जी, की हाल है जी? तबीयत से तो ठीक नहीं जी, उधर वेख्या जी कैमरे वाले। चाचा ये मझ किनवा सुआ सोई? दूसरा सुआ सोई। किन्ने दिन हो गए? 7वां दिन सोई मैं। 7वां दिन कट्टी है पीछे? कट्टी है जी, ठीक हो गया जी। किन्ना दुध चोंदे पे? 2 टाइम दा 20 गड़बियां पक्कियां ठंडा दुध ठंडा करके, ठीक हो गया जी। मैं मैला नहीं सुत्या ना, सी खाई पाउण लगे पठा ते 20 गड़बियां मझ करदी है। अच्छा जी, जदों मझ ने मैला सट्टिया सी वंडा पाउण लग पियो, 26 गड़बियां मझ दा अज तो 8-7 दिन मझ दा दुध चवा देंगे। अच्छा जी,
7 दिन हो गए यानी कि 15 तो 16 दिन बाद 26 गड़बियाँ चुवाओगे। चुवा देंगे जी। अच्छा जी, ठीक हो गया। तो चाचा बंदा तू सादा जहाँ तो माल माशाल्लाह तो बड़ा मुल वाला रखा है जी, बड़ा शौकीन लगना है। तो बाकी तुहाडा नाम सुनया सी, मेहरबानी कि तुसी सानू इजाजत दित्ती कि असी आए हैं इत्थे, तुहानू क्या कि सानू वीडियो बना दो। जिहड़ी मझ दा इलाके दे विच इक नाम है, बड़े बंदा कोल सुनया तो फिर असी तुहाडे कोल आए हाँ। ਇਹ ਗੱਲ ਵਾਕਈ ਸੱਚ ਹੈ ਕਿ ਤੁਸੀਂ ਇਹ ਨਮਾਇਸ਼ 'ਤੇ ਲਿਜਾਣੀ ਪੱਤੋ ਲਿਜਾਣੀ ਨਮਾਇਸ਼? ਅੱਛਾ ਜੀ, ਉੱਥੇ ਲਿਜਾਣੀ ਹੈ। ਅੱਛਾ ਚਾਚਾ ਜੀ, ਕੀ ਇਹਦਾ ਰੇਟ ਕਰਦੇ ਹੋ, ਕਿੰਨੇ ਪੈਸੇ ਮੰਗਦੇ ਹੋ ਇਹਦੇ? ਉਹ ਲੋਕ ਤਾਂ ਮੁੱਲ ਕਰਾਈ ਜਾਣਾ ਤੁਹਾਨੂੰ ਸਾਫ ਜੀ ਗੱਲ ਆ, ਉਹ ਮੁੱਲ ਕਰਾਂਗੇ ਜਿਹੜੇ ਪੈਸੇ ਲੈ ਲੈਣੇ। ਅੱਛਾ ਜੀ, ਘੱਟ ਵੱਧ ਵਾਲੀ ਫਿਰ ਅਸੀਂ ਨਾ, ਇਹ ਨਹੀਂ ਵੀ 5000 ਲੈ ਲਿਆ 10 ਲੈ ਲਿਆ ਤਾਂ ਥਾਂ ਕਰ ਲਿਆ ਜੀ, ਇਹਦਾ 11 ਲੱਖ ਰੁਪਇਆ ਲੈਣਾ। 11 ਲੱਖ? ਹਾਂਜੀ, 1 ਲੱਖ ਰੁਪਏ ਦੀ ਕੱਟੀ ਰੱਖ ਲਾਂਗੇ। ਅੱਛਾ, ਅਗਰ ਕੋਈ ਕੱਟੀ ਤੁਹਾਨੂੰ ਦੇਣਾ ਚਾਹੇ ਤਾਂ 1 ਲੱਖ ਦੀ ਤੁਸੀਂ ਕੱਟੀ ਰੱਖੋ? ਕੱਟੀ ਅਸੀਂ 1 ਲੱਖ ਰੁਪਏ ਦੀ ਰੱਖ ਲਾਂਗੇ। ਅੱਛਾ ਜੀ, ਇਹਦੇ ਵਿੱਚ ਕੋਈ ਪਿਆਰ ਮੁਹੱਬਤ 11 ਲੱਖ ਦੀ ਗੱਡੀ ਆ ਜਾਂਦੀ, ਉਹਦੇ ਵਿੱਚ ਏਸੀ ਲੱਗਿਆ ਹੁੰਦਾ, ਬੰਦਾ ਠਰ ਕੇ ਤੇ ਜੰਮ ਜਾ ਹੋਰ ਆਵੇ ਤਾਂ 15 ਲੱਖ ਰੁਪਏ ਮੈਂ ਤਾਂ ਮੁੱਲ ਕਰਦੇ ਹਾਂ। ਅੱਛਾ ਜੀ, ਸਾਨੂੰ ਤੁਸੀਂ ਦੱਸਿਆ। ਅੱਛਾ ਜੀ, 11 ਲੱਖ ਤੋਂ ਘੱਟ ਲੱਖ ਦੀ ਕੱਟੀ ਹੈ, 10 ਲੱਖ ਦੀ ਮੱਝ। ਅੱਛਾ ਜੀ, ਹਾਂਜੀ, ਇਸ ਤੋਂ ਘੱਟ ਨਹੀਂ ਵੇਚਣੀ। ਇਹਦੇ ਵਿੱਚ ਕੁਝ ਥੋੜਾ ਜਿਹਾ ਪਿਆਰ ਮੁਹੱਬਤ ਕਰੋ ਨਾ, ਇੱਕ ਪੱਕੀ ਜੀ ਗੱਲ ਕਰੋ। ਇਹ ਗੱਲ ਮੈਂ ਤੈਨੂੰ ਪਹਿਲੇ ਪੁੱਛੀ, ਚਾਚਾ ਇਹ ਪਿਆਰ ਮੁਹੱਬਤ ਵਾਲੀ ਗੱਲ ਹੁੰਦੀ ਫਿਰ ਤੁਹਾਨੂੰ ਮੈਂ ਪਹਿਲੇ ਕਹਿ ਦੇਣਾ, ਫਿਰ 15 ਲੱਖ ਮੁੱਲ ਕਰਨਾ ਤੇ 1 ਲੱਖ ਕਰਕੇ ਬੜਾ ਪਿਆਰ ਮੁਹੱਬਤ ਕੀਤੀ ਜਾਣਾ, ਤੁਸੀਂ ਕਿ ਉਹੀ ਗੱਲ ਕਰਨੀ ਜਿੰਨੀ ਦੇਣੀ ਹੈ। 11 ਲੱਖ ਰੁਪਏ? ਹਾਂਜੀ, 11 ਲੱਖ ਰੁਪਈਆ ਲੈਣਾ, 10 ਦੀ ਮਾਝ ਦੇਣੀ, 1 ਲੱਖ ਰੁਪਏ ਦੀ ਕੱਟੀ ਕੋਈ ਛੱਡ ਜਾਏ ਤਾਂ ਮੈਂ ਰੱਖ ਦੂੰਗੀ। ਅਗਰ ਕੱਟੀ ਕੋਈ ਨਾ ਛੱਡੇ ਤੇ ਮਾਝ 11 ਲੱਖ ਦੀ? 11 ਲੱਖ ਦੇਣੀ। ਅੱਛਾ ਜੀ, ਅਗਰ ਕੱਟੀ ਕੋਈ ਤੁਹਾਨੂੰ ਦੇਵੇ ਤੇ 10 ਲੱਖ ਦੀ ਮਾਝ? ਹਾਂ, 10 ਲੱਖ ਕੱਟੀ ਤੁਸੀਂ ਰੱਖੋਗੇ ਲੱਖ ਚ? ਅੱਛਾ ਜੀ, ਚਾਚਾ ਜੀ ਨਾ ਕਰੋ, ਇੱਕ ਗੱਲ ਕਰ ਦੇ ਪੱਕੀ, ਅਸੀਂ ਨਾ ਕਰੋ, ਸਾਡੇ ਨੂੰ ਕੋਈ ਪੱਖ ਰਹਿਣ ਦਿਓ, ਸਾਨੂੰ ਪਤਾ ਹੈ ਸਾਡੇ ਨਾਲ ਜੋ ਹੁੰਦੀ ਹੈ ਨਾ ਯਾਰ। ਇਹ ਗੱਲ ਮੈਂ ਤੈਨੂੰ ਪਹਿਲੇ ਪੁੱਛੀ ਹੈ, ਉਹ ਤੁਹਾਡੀ ਨਹੀਂ ਹੈ ਤੇ ਅਸੀਂ ਤੇਰੇ ਕੋਲ 15 ਲੱਖ ਰੁਪਏ ਮੈਂ ਤਾਂ ਮੁੱਲ ਕਰਨਾ ਸੀ। ਉਹ ਤੁਹਾਡੀ ਗੱਲ ਬਿਲਕੁਲ ਠੀਕ ਹੈ, ਤੇਰਾ ਮਾਲ ਹੈ, ਇਹ ਗੱਲ ਤੇਰਾ ਮਾਲ ਹੈ, ਇੱਕ ਹੀ ਗੱਲ ਕਰਦੇ, ਸੋਹਣੀ ਗੱਲ ਕਰਦੇ, ਪਤਾ ਲੱਗ ਜਾਏ ਕਿ ਵਾਕਈ ਚਾਚਾ ਯਾਰ ਇੱਥੇ 9-9 ਲੱਖ ਵਾਲੇ ਵੀ ਟੁਰੇ ਫਿਰਦੇ ਰਹੇ। ਉਹ ਗੱਲ ਤੁਹਾਨੂੰ ਗੱਲ ਕੀਤੀ ਹੈ, ਅਸੀਂ ਤੁਹਾਨੂੰ ਇਹ ਫਸਟ ਟਾਈਮ ਗੱਲ ਕੀਤੀ ਹੈ ਕਿ ਅਸੀਂ ਇਹ ਨਾਮ ਸੁਣ ਕੇ ਤੇ ਆਏ ਹਾਂ ਤੁਹਾਡੇ ਕੋਲ, ਤੁਹਾਡੀ ਮਿਹਰਬਾਨੀ ਹੈ ਕਿ ਤੁਸੀਂ ਵੀਡੀਓ ਪਾਣ ਦਿੱਤੀ ਹੈ ਸਾਨੂੰ, ਠੀਕ ਹੈ? ਅਸੀਂ ਯਾਰ ਸਾਰੇ ਤੇਰੇ ਕੰਮ ਕਰਕੇ ਮੈਂ ਸ਼ਾਮ ਜਾਂ ਸਵੇਰ ਨੂੰ ਵੇਖਦਾ ਹਾਂ ਕਿਵੇਂ ਲੈ ਆਉਂਦਾ, ਠੀਕ ਹੈ ਨਾ? ਪਰ ਇੱਕ ਸ਼ੌਕ ਨਾਲ ਵਿਖੀ ਤਾਂ ਆਪਾਂ ਇਹਨਾਂ ਦੀ ਵੇਚਣੀ, ਨਾ ਵਿਖੀ ਤਾਂ ਆਪਾਂ ਨੂੰ ਇਹਦੀ ਮਜ਼ਬੂਰੀ ਪੈ ਜਾਂਦੀ। ਅੱਛਾ ਜੀ, 11 ਤਾਂ ਘੱਟ ਜਾਣੀ ਕਿ ਨਹੀਂ ਦੇਣੀ? ਨਹੀਂ ਦੇਣੀ, ਇਹ ਫਾਈਨਲ ਹੈ। ਹਾਂ, ਫਾਈਨਲ। ਕੱਟੀ ਕੋਈ ਦੇਵੇ ਤੇ 1 ਲੱਖ ਦੀ ਕੱਟੀ ਤੁਸੀਂ ਰੱਖੋ, ਰੱਖ ਲਾਂਗੇ। ਅੱਛਾ, ਯਾਨੀ ਕਿ 16 ਜਾਂ 15 ਦਿਨਾਂ ਬਾਅਦ ਤੁਸੀਂ 26 ਗੱਡੀਆਂ ਚੁਆ? 26 ਚੁਆ ਦਿਆਂ, ਹੁਣ ਕੋਈ ਚੋਵੇ ਤੇ 20 ਗੱਡੀਆਂ ਠੰਡਾ ਕਰਕੇ ਦੋ ਤਸਮਾਏ ਤਾਂ ਚੁਆ ਦਿਆਂਗੇ। ਅੱਛਾ ਜੀ, 6 ਤੋਂ 6 ਵਜੇ ਤੋਂ ਚੋਰੇ ਕਿ 2 ਟਾਈਮਾਂ ਚੋਵੇ, ਬਲਕਿ 2 ਦਿਨ ਚੋਈ ਜਾਵੇ ਸਾਨੂੰ ਕੋਈ ਫਿਕਰ ਨਹੀਂ। ਠੀਕ ਹੋ ਗਿਆ ਜੀ, 20 ਗੱਡੀਆਂ ਦੇਵਾਂਗੇ, ਅੱਜ ਤੋਂ 10-15 ਦਿਨਾਂ ਮੱਝ ਚੋਵੇ ਮੈਲਾ ਸਿੱਟੇ ਤੋਂ ਬਾਅਦ ਅਸੀਂ ਖਲ ਪਾਵਾਂਗੇ ਮੱਝ ਨੂੰ, ਇਹ ਨਹੀਂ ਵੀ ਅਸੀਂ ਭੁੱਖੀ ਬੰਨਾਂਗੇ, ਖਲ ਪਾਵਾਂਗੇ ਮੱਝ, 26 ਗੱਡੀਆਂ ਦੁੱਧ ਨਾ ਕਰੇ ਅਸੀਂ 1 ਰੁਪਈਏ ਨਹੀਂ ਮੱਝ ਦਾ ਲੈਂਦੇ। ਠੀਕ ਹੋ ਗਿਆ ਜੀ, ਮੱਝ ਮੁਕਤੀ ਦੇ ਦਿਆਂਗੇ, ਯਾਨੀ ਕਿ ਹੁਣ 26 ਫਾਈਨਲ ਹੈ। ਹਾਂਜੀ, 26 ਫਾਈਨਲ ਆ, ਪਰ ਅੱਜ ਤੋਂ 10-15 ਦਿਨਾਂ ਨੂੰ, ਅੱਜ ਨਹੀਂ, ਅੱਜ 20 ਗੱਡੀਆਂ, ਅੱਜ ਕੁਝ ਹੋਵੇ ਤੇ 20 ਗੱਡੀਆਂ, 10 ਸੁਬਹ 10 ਸ਼ਾਮ। ਸਹੀ, ਬਸ ਚੁਆ ਦੇਣੀ। ਠੀਕ ਹੋ ਗਿਆ, ਤੇ 11 ਲੱਖ ਫਾਈਨਲ ਹੈ? ਹਾਂਜੀ, ਫਾਈਨਲ ਆ। ਫਿਰ ਵੀ ਸੋਚ ਰਿਹਾ ਕੁਝ ਥੋੜ੍ਹਾ ਪਿਆਰ ਫਿਰ ਕਰ ਲਓ ਯਾਰ, ਉਹ ਤਾਂ ਸਾਡੇ ਵਿਚਾਰ ਕਰ ਜਾ ਲੱਗੇ ਨਾ ਕੀਤਾ ਅੱਗੇ ਮੀਆਂ ਵੇਚੀਆਂ, ਉਦੋਂ ਵੀ ਛੱਡਦੀ ਤਾਂ 5-5-10 ਹਜ਼ਾਰ ਰੁਪਏ, ਹੋਰ ਵਾਲਾ ਨਹੀਂ। ਨਹੀਂ, ਇਹਦੇ ਵਿੱਚ 5-10 ਦੀ ਤਾਂ ਗੱਲ ਹੀ ਨਹੀਂ ਨਾ ਆਏਗੀ, ਇਹਦੇ ਵਿੱਚ ਤਾਂ ਕਿਰਾਇਆ ਭਾੜਾ ਛੱਡ ਕੇ ਮਿਨੀ ਮਾਜ ਵੇਚੀ, ਉਦੋਂ ਹੀ ਪੈਸੇ ਛੱਡੇ ਸੀਗੇ ਆਪਾਂ, ਇਸ ਗੱਲ ਤੋਂ ਕਦੇ ਪਰੇਸ਼ਾਨ ਨਹੀਂ ਹੋਏ। ਤੇ ਹੁਣ 11 ਫਾਈਨਲ ਹੈ? ਹਾਂਜੀ, ਫਿਰ ਵੀ ਚਾਚਾ ਸੋਚ, ਨਹੀਂ ਯਾਰ ਸੋਚਣਾ, 15 ਲੱਖ ਬਿਲਕੁਲ ਹੀ ਨਹੀਂ ਹੋਣਾ ਯਾਰ। ਅੱਛਾ ਜੀ, ਹਾਂ, ਮੱਝ ਇਹਨੇ ਦੀ ਵੇਚਣੀ। ਚਲੋ ਠੀਕ ਹੋ ਗਿਆ ਜੀ, ਲਿਖੀ ਤਾਂ ਵੇਚ ਲਾਂਗੇ, ਨਹੀਂ ਨਾ ਵੀ ਨਾ। ਚਲੋ ਠੀਕ ਹੋ ਗਿਆ ਜੀ, ਲਓ ਜੀ ਬਾਈ ਜਾਨ, ਲਾਡੀ ਨਾਮ ਹੈ ਜੀ? ਹਾਂਜੀ, ਲਾਡੀ ਹੈ ਜੀ, ਮੱਝ ਲਾਡੀ ਹੈ, ਨਾਮ ਲਾਡੀ ਰੱਖਿਆ, ਵਾਕਿਆ ਹੀ ਲਾਡਾ ਨਾਲ ਪਾਲੀ ਚਾਚੇ ਨੇ। ਤੁਸੀਂ ਵੇਖਿਆ ਚਾਚਾ ਬਿਲਕੁਲ ਸਾਦਾ ਆਦਮੀ ਹੈ, ਠੀਕ ਠਾਕ ਹੈ, ਅੱਲਾ ਦੀ ਖੈਰ ਹੈ ਜੀ, ਮੁਰੱਬਾ 2 ਰਕਬਾ ਵੀ ਹੈ, ਠੀਕ ਠਾਕ ਨੇ ਜੀ, ਘਰੋਂ ਕੋਈ ਮਸਲਾ ਨਹੀਂ, ਵੈਸੇ ਸਾਦਾ ਨੇ ਜੀ, ਅਤੇ ਸਾਦਗੀ ਅੱਲਾ ਤਾਲਾ ਨੂੰ ਬਹੁਤ ਪਸੰਦ ਹੈ, ਅਤੇ ਇਹਨਾਂ ਦਾ ਬੜਾ ਨਾਮ ਹੈ ਜੀ ਇਲਾਕੇ ਦੇ ਵਿੱਚ। ਹੋ ਸਕਦਾ ਕਿ ਕਈ ਸਾਡੇ ਵੀਰ ਇਹਨਾਂ ਨੂੰ ਦੇਖ ਕੇ ਅਤੇ ਇਹਨਾਂ ਨੂੰ ਡਾਇਰੈਕਟ ਹੀ ਕਾਲ ਕਰ ਲੈਣ, ਅਤੇ ਅਸ਼ਰਫ ਇਹਨਾਂ ਦਾ ਨਾਮ ਹੈ ਜੀ, ਅਸ਼ਰਫ ਜੱਟ, ਅੱਛੂ ਜੱਟ ਦੇ ਨਾਮ ਤੋਂ ਮਸ਼ਹੂਰ ਨੇ ਜੀ। 11 ਲੱਖ ਰੁਪਏ ਫਾਈਨਲੀ ਮੰਗਿਆ ਗਿਆ, ਮੈਂ ਤੁਹਾਡੇ ਸਾਹਮਣੇ ਕਿੰਨੀਆਂ ਚਾਚੇ ਦੀਆਂ ਮਿੰਨਤਾਂ ਕੀਤੀਆਂ ਕਿ ਚਾਚਾ ਕੁਛ ਪਿਆਰ ਮੋ, ਉਹਨੇ ਕਿਹਾ ਨਹੀਂ ਫਾਈਨਲੀ ਹੈ, ਕੱਟੀ ਅਗਰ ਕੋਈ ਦੇਵੇ ਤਾਂ 1 ਲੱਖ ਦੀ ਮੈਂ ਕੱਟੀ ਰੱਖਾਂਗਾ ਅਤੇ 10 ਲੱਖ ਦੀ ਮੱਝ ਦਿਆਂਗਾ, ਵਰਨਾ 11 ਲੱਖ ਦੀ ਕੱਟੀ ਅਤੇ ਮੱਝ ਦੋਨੇ, 20 ਗੱਡੀਆਂ ਦੁੱਧ ਹੈ ਇਸ ਟਾਈਮ, ਕੱਚੀ ਸੂਈ ਹੋਈ ਹੈ, 7 ਦਿਨ ਹੋਏ ਨੇ, 15 ਜਾਂ 16 ਦਿਨਾਂ ਬਾਅਦ ਅਗਰ ਕੋਈ ਸਾਡਾ ਵੀਰ ਭਰਾ ਇਹ ਮੱਝ ਖਰੀਦਿਆ, 26 ਗੱਡੀਆਂ ਦੁੱਧ ਚੁਆਣਗੇ, ਕੋਈ ਚੀਜ਼ ਨਹੀਂ ਪਾ ਰਹੇ ਮੱਝ ਨੂੰ। ਅਗਰ ਤੁਹਾਨੂੰ ਸਾਡੀ ਅੱਜ ਦੀ ਇਹ ਵੀਡੀਓ ਪਸੰਦ ਆਈ ਹੈ, ਸਾਡੀ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਆ ਜੇ, ਅੱਛੇ ਅੱਛੇ ਕਮੈਂਟਸ ਕਰਿਆ ਜੇ, ਜ਼ਿੰਦਗੀ ਰੀ 'ਤੇ ਮਿਲਾਂਗੇ ਇੱਕ ਨਈ ਵੀਡੀਓ ਦੇ ਨਾਲ, ਆਪਣੇ ਮੇਜ਼ਬਾਨ ਫੈਸਲ ਜੋਈਆ ਨੂੰ ਦਿਓ ਇਜਾਜ਼ਤ, ਅੱਲਾ ਹਾਫਿਜ਼।